धन गुरु रामदास जी, धन गुरु रामदास जी, धन गुरु रामदास जी, प्यार नाल आखो धन बाबा, फिर आखो जी धन बाबा, धन गुरु रामदास जी, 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 फिर आखो धन बाबा, धन बाबा, धन गुरु रामदास जी, धन गुरु रामदास जी, धन गुरु रामदास जी, धन गुरु रामदास जी, प्यार आखो धन बाबा, फिर आखो जी धन बाबा, परम सन्मान योग जुगो जुग अटल धन धन गुरु ग्रंथ साहिब जी पवित्र गोद दा आनंद माणी सतसंग जीओ। बहुत ही वड्डियां भागां वाले हो जो हर महीने की तरह अज भी इस स्थान ते शुकराना समागम विच पहुंचे हो, जो सतगुरु जी ने सानू दातां दे नाल नवाजिया है, जो गरीब नवाज सतगुरु ने सानू इस वासां दी पूंजी बख्शी है, वड्डी दात उस सब दातां दा गुरु जी की कृपा दे नाल सतगुरु के चरणों में शुकराना करन वास्ते पहुंचे हैं जी। सतगुरु तरस करन, सतगुरु कृपा करन, सतगुरु बख्शिश करन, सतगुरु रहमत करन, अज दे समागम की गुरु जी ने रमता कराई है। कुछ क समा सतगुरु तरस करके दास गरीब के सिर से हाथ रख के कुछ विचारां दी सेवा लैन आओ। जिन्हें बैठे हो या घर च बैठ के वेख रहे हो, दोवें हाथ जोड़ लो, सतगुरु जी वल्लों बुलंद कीती फतेह बुलाओ, प्यार विच आखो जी वाहिगुरु जी का खालसा वाहिगुरु जी की फतेह। जदों भी सतगुरु की शरद विच आउणा है भागां वालिओ, कोई भी गुण है तुहाडे कोल, कोई अहुदा है, जिथे अपने जोड़े उतारदे ने अहुदे नूं उत्थे रख के आउणा है। मान लो कोई पिंड दा सरपंच है, प्रधान है, कोई शहर दा प्रधान है, माया पक्खों कोई धनवान है, गुणा पक्खों कोई धनवान है, जदों सतगुरु दी शरण विच आउणा है, जिथे अपने जोड़े उतारदे ने उत्थे नाल ओह गुण भी रख के आ जाना है। हिरदे नूं खाली करके गुरु की शरद च लैके आना है, हिरदे नूं खाली करके ते सतगुरु की शरण च आके दोवें हाथ जोड़ के निम्रता सहित यह बेनती करनी, हे दाता जी, हे गरीब नवाज सतगुरु जी, तुहाडे वर्गा कोई दाता नहीं ते मेरे वर्गा कोई मंगता नहीं। पिता जी, हम भीखक भिखारी तेरे, तू निज पत है दाता, हो दयाल नाम देव मंगत जन को सदा रहूं रंग राता। हिरदे दी झोली अड के एहो ही मंगना है, तू प्रभ दाता दान मत पूरा, हम थारे भिखारी जियो। मैं क्या मांगू किछ थिर न रहाई, हर दीजे नाम प्यारी जियो। भाई गुरदास जी भी सतगुरु के चरणों में निम्रता सहित बेनती करते हैं, कहते हैं सतगुरु गरीब नवाज, तेरे वर्गा कोई नाथ नहीं तो मेरे वर्गा कोई अनाथ नहीं। तो सो ना नाथ अनाथ ना मूसर, गरीब नवाज तेरे वर्गा कोई नाथ नहीं, मेरे वर्गा कोई अनाथ नहीं, सतगुरु तेरे वर्गा कोई दानी नहीं तो मेरे वर्गा कोई मंगता नहीं। तो सो ना नाथ अनाथ ना मोसर, तो सो ना दानी ना मोसो भिखारी।
हिरदे दी झोली अड़गे उही मंगना गरीब नवाज सतगुरु जी कृपा करो कहो नानक सब तेरी वडियाई कोई नाउ ना जाने मेरा। गुरु नानक पातशाह पिता जी करतारपुर की धरती से गुरमुखो संगतां दा भला कर रहे ने, रोजाना ही अमृत वेले दीवान लगते ने, दिने सतगुरु खेतीबाड़ी करते ने, संध्या वेले फिर दीवान लगते ने। अज अमृत वेले दीवान लग्या होया, एक दस साल की उम्र है बच्चा, वह सतगुरु की शरण में आता है, सतगुरु कीर्तन की आरंभता करते ने, कुछ विचार होंदियां ने, वह बच्चा साइड से खलो के दोवें हाथ जोड़ के ना बड़ी निम्रता दे नाल कीर्तन भी सुनता है, गुरमत विचार भी सुनता है, वापस चला जाता है, कुछ दिन इसे तरह लंघ जाते ने। अज जदों अमृत वेले दीवान की आरंभता होने लगी, गुरु नानक पातशाह एक सिख नूं आखन लगे, वह सिखा एक छोटा जिहा बच्चा रोजाना ही संगत च आउंदा है, फिर समाप्ति होंदी हो जाती है, चला जाता है। वह सिखा जिहड़ा छोटा जिहा बच्चा रोजाना संगत च आउंदा है फिर चला जाता है, सानूं कदी मिलिया भी नहीं, अज उहनूं खिलाड़ना तां उहनूं आखना सानूं मिल के जावे। जो बच्चा आ जावे ना दीवान दे विच, वो बच्चे नूं आखना कि सानूं मिल के जावे। अज वो बच्चा फिर अमृत वेले आया, अमृत वेले दीवान की आरंभता हुई, दोवें हाथ जोड़ के कीर्तन भी सुनिया, उन्हें कथा भी सुनी। जो वापस चलिया उस सिख पिछे गया बच्चे दे, आखन लगा पुत्र बेटा जी सतगुरु गरीब नवाज ने तुहाडे वास्ते अज एक सुनेहा दिता है। बच्चे ने दोवें हाथ जोड़ ले, बड़ा खुश होया कि मेरे सतगुरु ने मेरे वास्ते एक सुनेहा दिता है। हाथ जोड़ ले, की हुक्म किया है गुरु जी ने मेरे वास्ते, ये प्यार होंदा जी। उम्र दुनियावी उम्र दस कु साल की है जी, आखन लगा कि जी की हुक्म किया गरीब नवाज जी ने मेरे वास्ते। ओ पुत्तर सतगुरु जी कहिंदे अज सानू मिल के जाना है तू। वो बच्चा बड़ा प्रसन्न होया। हुण दीवान की इधरों समाप्ति हुई, वो बच्चा दोवें हाथ जोड़ के सतगुरु की शरण में आया, तो अपना मस्तक सतगुरु के चरणों में झुकाता बच्चे ने। सतगुरु जी आखन लगे पुत्र तू रोजाना ही संगत च आना फिर चला जाना है, एडा उदम क्यों करदा तू, तेरी उम्र तो अजे खेडन मलन दी है, तेरे वर्गे बच्चे अजे खेडा खेडदे ने, तू रोजाना ही संगत च आना है, ਇਹ ਲਗਨ ਤੈਨੂੰ ਕਿਵੇਂ ਲੱਗੀ। ਹੇ ਗਰੀਬ ਨਵਾਜ ਸਤਿਗੁਰ ਜੀ, ਮੇਰੀ ਮਾਂ ਮੈਨੂੰ ਕਿਹਾ ਕਰਦੀ ਏ, ਉਹ ਪੁੱਤਰ ਸੰਤਾਂ ਮਹਾਂਪੁਰਖਾਂ ਦੇ ਕੋਲ ਜਾਈਏ ਨਾ ਮਨ ਦੀ ਸ਼ਾਂਤੀ ਮਿਲਦੀ ਹੈ। ਮੇਰੀ ਅੰਮੀ ਮੈਨੂੰ ਇਹ ਗੱਲ ਕਹਿੰਦੀ ਹੈ, ਉਹ ਪੁੱਤਰ ਸੰਤਾਂ ਮਹਾਂਪੁਰਖਾਂ ਦੀ ਸੰਗਤ ਕਰੀਏ ਤੇ ਅੰਦਰ ਠੰਡ ਪੈ ਜਾਂਦੀ ਹੈ। मेरी मां मैनू एक गल समझाउंदी है, ओ बेटा संतां महापुरखां दी संगत करिए ना जीवन बदल जांदा है। ओ पुत्तर एडी छोटी उम्र च एडा ज्ञान किवें हो गया तेनू, गुरु नानक पातशाह जी कह रहे ने। सतगुरु एक दिन मेरी मां घर च अग बालदी पई सी, तो मैं दूरों वेख रहा मां ने कुछ निक्कियां निक्कियां टाणियां कोल लखियां ने, कुछ वड्डियां लकड़ां मोटियां लकड़ां कोल लखियां होईयां ने। जदों मां अग बालन लगी, वड्डियां लकड़ां भी अग च दा दित्तियां, छोटियां टाणियां भी, तो मैं की वेख्या छोटियां टाणी नूं अग पहलां लग गई, छोटियां टाणियां पहलां बल गईयां ते वड्डे टां नूं अग बाद च लगी। सतगुरु उस दिन मैनूं फिर यह ज्ञान हो गया, जरूरी नहीं जिहड़ी इह सवासां दी पूंजी है यह मनुखा देही मिली है बुढ़ेपे दे विच ही काल ने आके पकड़ना है, इहदे च कोई दावा नहीं।
ਇਹ ਤਾਂ ਉਹ ਪਰਮੇਸ਼ਰ ਦੀ ਮੌਜ ਹੈ, ਚਾਹੇ ਤਾਂ ਉਹ ਬਚਪਨ ਦੇ ਵਿੱਚ ਲੈ ਜਾਵੇ, ਚਾਹੇ ਤਾਂ ਜਵਾਨੀ 'ਚ ਮੌਤ ਆ ਜਾਵੇ, ਚਾਹੇ ਤਾਂ ਬੁਢੇਪੇ 'ਚ ਮੌਤ ਆ ਜਾਵੇ, ਉਹ ਬੱਚੇ ਨੂੰ ਵੀ ਮੌਤ ਆ ਸਕਦੀ ਹੈ। ਉਸ ਦਿਨ ਮੈਨੂੰ ਇਹ ਗਿਆਨ ਹੋ ਗਿਆ ਕਿ ਉਹ ਮਨਾ ਤੂੰ ਵੀ ਗੁਰਮੁਖਾਂ ਦੀ ਸੰਗਤ ਕਰਿਆ ਕਰ, ਇਹ ਉਮਰ ਦਾ ਕੋਈ ਭਰੋਸਾ ਨਹੀਂ, ਹਮ ਆਦਮੀ ਹਾਂ ਇੱਕ ਦਮੀ। ਭਾਗਾਂ ਵਾਲਿਓ, ਸਤਿਗੁਰੂ ਇਹਦੀ ਗੱਲ ਸੁਣ ਕੇ ਬੜੇ ਪ੍ਰਸੰਨ ਹੋਏ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਬੇਟਾ ਅੱਗ ਤੋਂ ਗਿਆਨ ਲੈ ਲਿਆ, ਅੱਗ ਤੋਂ ਹੀ ਸਤਿਗੁਰੂ ਤੁਹਾਡੀ ਕਿਰਪਾ ਨਾਲ। ਬੇਟਾ ਕਿੱਥੋਂ ਦਾ ਰਹਿਣ ਵਾਲਾ? ਸਤਿਗੁਰ ਲਾਹੌਰ ਇਲਾਕੇ ਦਾ ਰਹਿਣ ਵਾਲਾ ਮੈਂ। ਵੀ ਤੇਰਾ ਨਾਂ ਕੀ ਆ ਪੁੱਤਰ? ਤੇਰਾ ਨਾਮ ਕੀ ਆ? ਤੂੰ ਗੱਲਾਂ ਬੜੀਆਂ ਸਿਆਣੀਆਂ ਸਿਆਣੀਆਂ ਕੀਤੀਆਂ ਨੇ, ਗੱਲਾਂ ਤੂੰ ਬਾਬਿਆਂ ਵਾਲੀਆਂ ਕੀਤੀਆਂ ਨੇ। ਜਿਹੜੀ ਗੱਲ ਤੂੰ ਕੀਤੀ ਹੋ ਸਕਦਾ ਉਹ ਗੱਲ ਕੋਈ 80 ਸਾਲ ਦਾ ਬਜ਼ੁਰਗ ਵੀ ਨਾ ਕਰ ਸਕੇ। ਜਿਹੜਾ ਗਿਆਨ ਤੈਨੂੰ ਹੋ ਗਿਆ ਹੋ ਸਕਦਾ 70-80 ਸਾਲ ਦੇ ਬਜ਼ੁਰਗ ਨੂੰ ਉਹ ਗਿਆਨ ਨਾ ਹੋਵੇ। ਪੁੱਤਰ ਤੇਰਾ ਨਾਮ ਕੀ ਹੈ? ਸਤਿਗੁਰੂ ਮਾਤਾ ਪਿਤਾ ਨਾਮ ਰੱਖਿਆ ਤਾਰੂ। ਇਹ ਗੁਰਮੁਖ ਭਾਈ ਤਾਰੂ ਜੀ ਹੋਏ ਨੇ ਗੁਰੂ ਨਾਨਕ ਪਾਤਸ਼ਾਹ ਜੀ ਵੇਲੇ। ਇੱਕ ਤਾਂ ਭਾਈ ਤਾਰੂ ਜੀ ਹੋਏ ਨਾ ਜਿਹਨਾਂ ਦਾ ਖੋਪੜ ਲੱਥਾ ਸੀ, ਇਹ ਉਹ ਨਹੀਂ, ਇਹ ਗੁਰੂ ਨਾਨਕ ਪਾਤਸ਼ਾਹ ਵੇਲੇ ਭਾਈ ਤਾਰੂ ਜੀ ਹੋਏ ਨੇ। ਉਮਰ 10 ਕੁ ਸਾਲ ਦੀ ਹੈ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਆਏ। ਜਦੋਂ ਆਖਿਆ ਸਤਿਗੁਰੂ ਮਾਤਾ ਪਿਤਾ ਨਾਮ ਰੱਖਿਆ ਤਾਰੂ, ਤੇ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਜਿਹੜਾ ਤੈਨੂੰ ਗਿਆਨ ਪਰਮੇਸ਼ਰ ਨੇ ਬਖਸ਼ਿਆ ਹੈ, ਜੋ ਤੂੰ ਰੋਜ਼ਾਨਾ ਅੰਮ੍ਰਿਤ ਵੇਲੇ ਸੰਗਤ ਕਰਦਾ ਵਾ, ਉਹ ਤਾਰੂ ਪੁੱਤਰ ਉਹ ਸੰਗਤ ਕਰਦੇ ਸਦਕੇ ਤੂੰ ਕੁੱਲ ਤਾਰੂ ਹੋਵੇਗਾ, ਕੁੱਲ ਤਾਰੂ। ਦੇਖੋ ਸਹਿ ਸਭਾਏ ਸਤਿਗੁਰੂ ਨੇ ਬਖਸ਼ਿਸ਼ ਕਰ ਦਿੱਤੀ ਨਾ, ਉਹ ਪੁੱਤਰ ਤਾਰੂ ਤੋ ਕੁੱਲ ਤਾਰੂ ਹੋਵੇਗਾ, ਕੁੱਲ ਤਾਰੂ। ਸਤਿਗੁਰੂ ਬਖਸ਼ਿਸ਼ ਕਰੋ, ਰਹਿਮਤ ਕਰੋ। ਸਤਿਗੁਰੂ ਜੀ ਆਖਣ ਲੱਗੇ ਉਹ ਪੁੱਤਰ ਧਰਮ ਦੀ ਕਿਰਤ ਕਰਨੀ ਹੈ ਤੇ ਵੰਡ ਕੇ ਛਕਣਾ ਹੈ, ਧਰਮ ਦੀ ਕਿਰਤ ਕਰਨੀ ਹੈ। ਪਹਿਲਾ ਉਪਦੇਸ਼ ਸਤਿਗੁਰ ਨੇ ਭਾਈ ਤਾਰੂ ਨੂੰ ਇਹ ਦਿੱਤਾ, ਪੁੱਤਰ ਧਰਮ ਦੀ ਕਿਰਤ ਕਰਨੀ ਹੈ ਤੇ ਵੰਡ ਕੇ ਛਕਣਾ ਹੈ। ਇਹ ਧਰਮ ਦੀ ਕਿਰਤ ਬੜੀ ਜ਼ਰੂਰੀ ਜੇ ਗੁਰਮੁਖੋ, ਜਿਹਦੀ ਕਿਰਤ ਸ਼ੁੱਧ ਹੈ ਉਹਦਾ ਹੀ ਪਰਮਾਰਥ ਸ਼ੁੱਧ ਹੋ ਸਕਦਾ ਹੈ। ਇਹ ਗੱਲ ਹਿਰਦੇ ਤੇ ਨਿਕਲੋ, ਲਿਖ ਲਿਓ। ਜਿੰਨੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਜੇ ਚਾਹੁੰਦੇ ਹੋ ਸਾਡਾ ਪਰਮਾਰਥ ਸ਼ੁੱਧ ਹੋ ਜਾਵੇ, ਸਾਡਾ ਪਰਮਾਰਥ ਸਵਾਰਿਆ ਜਾਵੇ, ਅੱਜ ਇਹ ਗੱਲ ਹਿਰਦੇ ਤੇ ਲਿਖ ਲਿਓ, ਜਿਹਦੀ ਕਿਰਤ ਸ਼ੁੱਧ ਹੈ, ਜਿਹਦੀ ਕਿਰਤ ਧਰਮ ਦੀ ਹੈ, ਉਹਦਾ ਹੀ ਪਰਮਾਰਥ ਸ਼ੁੱਧ ਹੋ ਸਕਦਾ ਜੀ। ਕੁਦਰਤੀ ਮੈਨੂੰ ਯਾਦ ਆ ਗਿਆ, ਇੱਕ ਕੋਲ ਹੀ ਸੁਲਤਾਨਪੁਰ ਚੌਂਕ ਹੈ ਗੁਰਮੁਖੋ, ਉੱਥੇ ਤੁਹਾਡੇ ਜੋ ਸੰਗਤ ਦੇ ਵਿੱਚੋਂ ਕਿਸੇ ਦੀ ਦੁਕਾਨ ਹੈ ਗੁਰਮੁਖੋ। ਕੁਝ ਸਮਾਂ ਪਹਿਲਾਂ ਉਹ ਦੁਕਾਨ ਤੇ ਨਾ, ਦੁਕਾਨ ਦੇ ਅੱਗੇ ਕਿਸੇ ਗੱਡੀ ਆ ਕੇ ਖੁਲਾਰੀ, ਠਾਠ ਵਾਟ ਵਾਲਾ ਬੰਦਾ ਇੱਕ ਨਿਕਲਿਆ, ਤੇ ਦੁਕਾਨ ਤੇ ਜਾ ਕੇ ਕਹਿੰਦਾ ਵੀ ਭਾਈ ਜੀ ਮੈਨੂੰ ਰੁਮਾਲਾ ਸਾਹਿਬ ਦੇ ਦਿਓ। ਉਹਨੇ ਰੁਮਾਲਾ ਸਾਹਿਬ ਦਿੱਤਾ ਦੁਕਾਨਦਾਰ ਨੇ, ਵੀ ਕੀ ਭੇਟਾ ਦੀ ਕੀ ਕੀਮਤ ਆ? ਉਹ ਕਹਿੰਦਾ ਜੀ 500 ਰੁਪਏ ਭੇਟਾ, ਜੋ ਉਸ ਵੇਲੇ ਹੋਏਗੀ ਗੁਰਮੁਖੋ। ਉਹ ਕਹਿੰਦਾ ਥੋੜ੍ਹਾ ਜਾਇਜ਼ ਕਰ ਲਾ, ਥੋੜ੍ਹਾ ਘੱਟ ਕਰ ਲਾ, ਤੁਹਾਨੂੰ ਪਤਾ ਇੱਕ ਗਾਹਕ ਨੂੰ ਆਦਤ ਹੁੰਦੀ ਹੈ ਕਈਆਂ ਨੂੰ ਘਟਾਉਣ ਦੀ। ਉਹ ਕਹਿੰਦਾ ਜੀ ਰੁਮਾਲਾ ਸਾਹਿਬ ਦੀ ਅਸੀਂ ਭੇਟਾ ਜਾਇਜ਼ ਰੱਖੀ ਹੋਈ ਹੈ। ਉਹ ਗਾਹਕ ਫਿਰ ਕਹਿੰਦਾ, ਕਹਿੰਦਾ ਥੋੜ੍ਹਾ ਜਿਹਾ ਜਾਇਜ਼ ਕਰ ਲਓ, ਥੋੜ੍ਹਾ ਜਿਹਾ ਘੱਟ ਕਰ ਲਓ। ਕਹਿੰਦਾ ਜੀ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ, ਬਿਲਕੁਲ ਜਾਇਜ਼ ਭੇਟਾ ਰੱਖੀ ਹੈ ਦੀ। ਉਹ ਕਹਿੰਦਾ ਥੋੜ੍ਹਾ ਜਿਹਾ ਘੱਟ ਕਰ ਲਓ। ਕਹਿੰਦਾ ਜੀ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਹੈ, ਰੁਮਾਲਾ ਸਾਹਿਬ ਦੀ ਭੇਟਾ ਬਿਲਕੁਲ ਅਸੀਂ ਜਾਇਜ਼ ਰੱਖੀ ਹੋਈ ਹੈ। ਅੱਗੇ ਉਹਨੂੰ ਜੋ ਕਹਿ ਰਿਹਾ ਥੋੜ੍ਹਾ ਜਾਇਜ਼ ਕਰ ਲਓ, ਪਤਾ ਨਹੀਂ ਕੀ ਹੋਇਆ ਉਹਨੂੰ। ਕਹਿੰਦਾ ਸਰਦਾਰ ਜੀ ਜੇ ਜਾਇਜ਼ ਕਮਾਈ ਕਰੋਗੇ ਤੇ ਬਚੇ ਰਹੋਗੇ। ਜਦੋਂ ਆਖਿਆ ਨਾ ਰੁਮਾਲਾ ਸਾਹਿਬ ਦੀ ਭੇਟਾ ਬਿਲਕੁਲ ਜਾਇਜ਼ ਰੱਖੀ ਹੋਈ, ਅਸੀਂ ਜਾਇਜ਼ ਕਮਾਈ ਕਰਦੇ ਹਾਂ,
ਅੱਗੋਂ ਬੋਲ ਪਿਆ ਫਿਰ ਪਤਾ ਨਹੀਂ ਅੰਦਰ ਕੀ ਉਹਦੇ ਆਇਆ। ਕਹਿੰਦਾ ਜਾਇਜ਼ ਕਰੋਗੇ ਤੇ ਬਚੇ ਰਹੋਗੇ। ਕਹਿੰਦੇ ਸਮਝਿਆ ਨੀ। ਕਹਿੰਦਾ ਜੀ ਮੈਂ ਜੱਜ ਰਿਟਾਇਰ ਹੋਇਆ ਜੱਜ। ਜਦੋਂ ਮੈਂ ਜੱਜ ਸੀ ਨਾ ਕਹਿੰਦਾ ਲੋਕਾਂ ਕੋਲ ਬੜੀ ਰਿਸ਼ਵਤ ਖਾਧੀ ਮੈਂ। ਸਹੀ ਨੂੰ ਗਲਤ ਕਰਤਾ, ਗਲਤ ਨੂੰ ਸਹੀ ਕਰਤਾ। ਸਮਝ ਗਏ ਤੁਸੀਂ ਸਾਰੇ ਨਾ। ਕਹਿੰਦਾ ਮੈਨੂੰ ਆਪਣੇ ਅਹੁਦੇ ਦਾ ਹੰਕਾਰ ਸੀ। ਜਿਹਨੇ ਮੈਨੂੰ ਪੈਸੇ ਦੇਣੇ ਮੈਂ ਉਹਦੇ ਵੱਲ ਦੀ ਗੱਲ ਕਰਦੇ ਨਹੀਂ। ਕਹਿੰਦੇ ਹੁਣ ਮੈਂ ਰਿਟਾਇਰ ਹੋਇਆ। ਕਹਿੰਦੇ ਇੱਕ ਮੇਰੀ ਧੀ ਤੇ ਇੱਕ ਮੇਰਾ ਪੁੱਤਰ। ਧੀ ਦਾ ਰਿਸ਼ਤਾ ਕੀਤਾ, ਵਿਆਹ ਹੋਇਆ, ਕੁਝ ਦਿਨ ਸਹੁਰੇ ਘਰ ਵਸੀਏ, ਝਗੜਾ ਪੈ ਗਿਆ ਤੇ ਘਰ ਆ ਗਈ ਜੀ, ਤਲਾਕ ਹੋ ਗਿਆ, ਘਰ ਬੈਠੀ ਹੋਈ ਹੈ। ਘਰ ਵਾਲੀ ਜੀ ਇਹੋ ਜਿਹੀ ਬਿਮਾਰੀ ਲੱਗੀ, ਬੜਾ ਇਲਾਜ ਕਰਾਇਆ ਪਰ ਆਰਾਮ ਨਹੀਂ ਆਇਆ, ਉਹਦੀ ਮੌਤ ਹੋ ਗਈ ਘਰ ਵਾਲੀ ਦੀ। ਇੱਕੋ ਇੱਕ ਮੇਰਾ ਮੁੰਡਾ, ਕਹਿੰਦੇ ਉਹਨੂੰ ਸੰਗਤ ਇਹੋ ਜਿਹੀ ਹੋ ਗਈ, ਉਹ ਨਸ਼ੇ 'ਚ ਲੱਗ ਗਿਆ। ਡਾਕਟਰ ਕਹਿੰਦੇ ਜੇ ਉਹਨੂੰ ਨਸ਼ਾ ਨਾ ਦਈਏ ਤੇ ਇਹ ਬਚ ਨਹੀਂ ਸਕਦਾ, ਕਾਰ ਦੀ ਪਿਛਲੀ ਸੀਟ 'ਤੇ ਪਿਆ ਜਾ ਕੇ ਦੇਖ ਲਓ, ਉਹਨੂੰ ਕੋਈ ਪਤਾ ਨਹੀਂ ਮੈਂ ਕਿੱਥੇ ਹਾਂ ਕਿੱਥੇ ਨਹੀਂ। ਕਹਿੰਦੇ ਜਵਾਨੀ 'ਚ ਮੈਂ ਪਾਪ ਕੀਤੇ, ਗੁਨਾਹ ਕੀਤੇ ਪਰ ਅੱਜ ਮੈਂ ਪਛਤਾ ਰਿਹਾ। ਇਸ ਲਈ ਸਰਦਾਰ ਜੀ ਮੈਂ ਕਹਿੰਦਾ ਜੇ ਜਾਇਜ਼ ਕਰੋਗੇ ਤੇ ਚੰਗੇ ਰਹੋਗੇ, ਬਚੇ ਰਹੋਗੇ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਤਾਰੂ ਜੀ ਨੂੰ ਉਪਦੇਸ਼ ਕਰਦੇ ਨੇ, ਉਹ ਪੁੱਤਰ ਧਰਮ ਦੀ ਕਿਰਤ ਕਰਨੀ ਹੈ, ਵੰਡ ਕੇ ਛਕਣਾ ਹੈ, ਲੋੜਵੰਦਾਂ ਦੀ ਸਹਾਇਤਾ ਕਰਨੀ ਹੈ। ਦੂਜਾ ਉਪਦੇਸ਼ ਸਤਿਗੁਰ ਨੇ ਬਖਸ਼ਿਆ, ਕਹਿੰਦੇ ਭਾਈ ਤਾਰੂ ਸਵਾਸ ਸਵਾਸ ਜਪਣਾ ਹੈ। ਇਹ ਆਖਿਆ ਬੋਲੋ ਭੈਣੋ ਵੀਰੋ, ਸਵਾਸ ਸਵਾਸ ਜਪਣਾ ਹੈ। ਸਤਿਗੁਰੂ ਸਵਾਸ ਸਵਾਸ ਕੀ ਜਪਣਾ ਹੈ ਤੇ ਕਿਵੇਂ ਜਪਣਾ ਹੈ? ਬੱਚਾ ਸੀ ਨਾ ਗੁਰਮੁਖੋ, ਉਮਰ 10 ਸਾਲ ਦੀ ਸੀ, ਨਾਲ ਹੀ ਬੇਨਤੀ ਨੂੰ ਸਵਾਲ ਕਰ ਦਿੱਤਾ। ਜਦੋਂ ਗੁਰੂ ਨਾਨਕ ਪਾਤਸ਼ਾਹ ਆਖਿਆ ਨਾ ਪੁੱਤਰ ਸਵਾਸ ਸਵਾਸ ਜਪਣਾ ਹੈ, ਤੇ ਭਾਈ ਤਾਰੂ ਜੀ ਨੇ ਦੋਵੇਂ ਹੱਥ ਜੁੜ ਕੇ ਨਾਲ ਹੀ ਬੇਨਤੀ ਕਰ ਦਿੱਤੀ, ਸਤਿਗੁਰੂ ਸਵਾਸ ਸਵਾਸ ਕੀ ਜਪਣਾ ਹੈ ਤੇ ਕਿਵੇਂ ਜਪਣਾ ਹੈ? ਗੁਰੂ ਨਾਨਕ ਪਾਤਸ਼ਾਹ ਬੜੇ ਪ੍ਰਸੰਨ ਹੋਏ ਜੀ, ਆਖਣ ਲੱਗੇ ਪੁੱਤਰ ਸਵਾਸ ਸਵਾਸ ਵਾਹਿਗੁਰੂ ਜਪਣਾ ਹੈ। ਵਾਹਿਗੁਰੂ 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 ਗੱਜ ਕੇ ਗੱਜ ਕੇ ਵਾਹਿਗੁਰੂ। ਜਦੋਂ ਵਾਹਿਗੁਰੂ ਵਾਹਿਗੁਰੂ ਜਪਣਾ, ਕੰਜੂਸੀ ਨਾ ਕਰਿਆ ਕਰੋ। ਮੈਂ ਅੱਗੇ ਵੀ ਤੁਹਾਨੂੰ ਬੇਨਤੀ ਕਰਦਾ ਹੁੰਦਾ, ਇਹ ਨਾਮ ਹੀ ਹੈ ਜਿਹਨੇ ਦਰਗਾਹ 'ਚ ਸਹਾਇਤਾ ਕਰਨੀ ਹੈ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਕਬੀਰ ਕੇਸੋ ਕੇਸੋ ਕੂਕੀਏ ਨਾ ਸੋਈਏ ਆਸਾਰ, ਰਾਤ ਦਿਵਸ ਕੇ ਕੂਕਨੇ ਕਬੂ ਕੇ ਸੁਣੇ ਪੁਕਾਰ। ਕਹਿੰਦੇ ਯਾਦ ਕਰ, ਕਦੀ ਨਾ ਕਦੀ ਤੇਰੀ ਪੁਕਾਰ ਸੁਣੇਗਾ ਪਰਮੇਸ਼ਰ ਵਾਹਿਗੁਰੂ। ਰੋਜ਼ਾਨਾ ਪੜ੍ਹਦੇ ਵੀ ਉਹ ਸੁਣਦੇ ਹੋ, ਭੜੀਏ ਹੱਥ ਪੈਰ ਤੰਦੇ, ਪਾਣੀ ਧੋਤੇ ਉਤਰ ਸਿਖੇ, ਮੂਤ ਬਲਿੱਤੀ ਕੱਪੜ ਹੋਏ, ਦੇ ਸਾਬੂਨ ਲਈਏ ਉਹ ਧੋਏ। ਕਹਿੰਦੇ ਕੱਪੜਾ ਗੰਦਾ ਹੋ ਜਾਵੇ ਨਾ, ਉਹਨੂੰ ਸਾਬਣ ਨਾਲ ਪਾਣੀ ਨਾਲ ਧੋਤਾ ਜਾਂਦਾ ਹੈ, ਇਹਨੂੰ ਉਹ ਕੱਪੜਾ ਫਿਰ ਸਾਫ ਹੋ ਜਾਂਦਾ ਹੈ। ਸਤਿਗੁਰੂ ਕੱਪੜਾ ਗੰਦਾ ਹੋ ਜਾਵੇ, ਉਹਨੂੰ ਸਾਬਣ ਦੇ ਨਾਲ ਪਾਣੀ ਨਾਲ ਧੋ ਦਿੱਤਾ ਜਾਂਦਾ ਹੈ, ਕੱਪੜਾ ਸਾਫ ਹੋ ਜਾਂਦਾ। ਮਹਾਰਾਜ ਇਹ ਮੱਤ ਜੇ ਗੰਦੀ ਹੋ ਜਾਵੇ, ਮੈਲੀ ਹੋਵੇ, ਫਿਰ ਕੀ ਕਰੀਏ? ਪਿਤਾ ਜੀ ਜੇ ਕੱਪੜਾ ਗੰਦਾ ਹੋ ਜਾਵੇ, ਉਹਨੂੰ ਸਾਬਣ ਨਾਲ ਧੋ ਲਈਦਾ, ਉਹ ਕੱਪੜਾ ਸਾਫ ਹੋ ਜਾਂਦਾ ਹੈ। ਪਿਤਾ ਜੀ ਜਨਮ ਜਨਮ ਕੇ ਸੰਬੰਧ ਕੋ ਮਨ ਲਾਗੀ ਕਾਲਾ ਹੋਆ ਸਿਆ ਹੋ, ਬਹੁਤ ਜਨਮ ਪਿਛੜੇ ਇੱਥੇ ਮਾਤੋ ਜਨਮ ਤੁਮਾਰੇ ਲੇਖੇ। ਮਹਾਰਾਜ ਕਈ ਜਨਮ ਹੋਏ ਨੇ ਵਿਛੋੜਾ ਪਿਆ, ਕਈ ਜਨਮ ਹੋਏ ਮੱਤ ਮੈਲੀ ਹੋਈ ਪਈ ਆ। ਪਿਤਾ ਜੀ ਇਹ ਮੱਤ ਕਿਵੇਂ ਧੋਤੀ ਜਾਏਗੀ? ਮਹਾਰਾਜ ਕਹਿੰਦੇ ਭਰੀਏ ਮੱਤ ਪਾਪਾਂ ਕੇ ਸੰਗ, ਉਹ ਧੋਪੈ ਨਾ ਮੈਂ ਕੇ ਰੰਗ। ਘਬਰਾ ਨਾ, ਜੇ ਮੱਤ ਪਾਪਾਂ ਨਾਲ ਭਰੀ ਹੋਈ ਹੈ, ਇਹ ਨਾਮ ਨਾਲ ਧੋਤੀ ਜਾਵੇਗੀ। ਕਿਹੜੇ ਨਾਮ ਦੇ ਨਾਲ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਖੈਰ ਉੱਥੇ ਆਓ ਪਿਤਾ ਜੀ ਸਤਿਗੁਰੂ ਜੀ ਸਵਾਸ ਸਵਾਸ ਕੀ ਜਪਣਾ ਹੈ ਤੇ ਕਿਵੇਂ ਜਪਣਾ ਹੈ ਸਤਿਗੁਰੂ ਆਖਣ ਲੱਗੇ ਸਵਾਸ ਸਵਾਸ ਵਾਹਿਗੁਰੂ ਵਾਹਿਗੁਰੂ ਜਪਣਾ ਹੈ ਤੇ ਸਤਿਗੁਰੂ ਜਪਣਾ ਕਿਵੇਂ ਹੈ ਕਹਿੰਦੇ ਜਦੋਂ ਅੰਦਰ ਸਵਾਸ ਜਾਵੇ ਉਦੋਂ ਵੀ ਕਹਿਣਾ ਵਾਹਿਗੁਰੂ ਜਦੋਂ ਬਾਹਰ ਸਵਾਸ ਆਵੇ ਉਦੋਂ ਕਹਿਣਾ ਵਾਹਿਗੁਰੂ ਅੰਦਰ ਸਵਾਸ ਵਾਹਿਗੁਰੂ ਬਾਹਰ ਸਵਾਸ ਵਾਹਿਗੁਰੂ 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 ਹਰ ਸਵਾਸ ਨਾਲ ਵਾਹਿਗੁਰੂ ਵਾਹਿਗੁਰੂ ਜਪਣਾ ਹੈ ਹੁਣ ਅਗਲਾ ਬਚਨ ਸਤਿਗੁਰੂ ਨੇ ਕੀਤਾ ਅਗਲਾ ਜੋ ਉਪਦੇਸ਼ ਦਿੱਤਾ ਭਾਈ ਤਾਰੂ ਜੀ ਨੂੰ ਇਹ ਉਪਦੇਸ਼ ਭਾਵੇਂ ਸਤਿਗੁਰੂ ਨੇ ਭਾਈ ਤਾਰੂ ਜੀ ਨੂੰ ਦਿੱਤੇ ਗੁਰਮੁਖੋ ਪਰ ਇਹ ਉਪਦੇਸ਼ਾਂ ਦੇ ਵਿੱਚ ਸਮੁੱਚੇ ਸੰਸਾਰ ਦਾ ਭਲਾ ਕਰ ਦਿੱਤਾ ਕੁੱਲ ਕਾਇਨਾਤ ਦਾ ਭਲਾ ਕਰ ਦਿੱਤਾ ਸਤਿਗੁਰੂ ਜੀ ਨੇ ਭਾਗਾਂ ਵਾਲਿਓ ਸਤਿਗੁਰੂ ਆਖਣ ਲੱਗੇ ਮਨ ਨੂੰ ਰਾਗ ਦਵੈਕ ਤੋਂ ਬਚਾ ਕੇ ਰੱਖਣਾ ਹੈ ਮਨ ਨੂੰ ਰਾਗ ਦਵੈਕ ਤੋਂ ਬਚਾ ਕੇ ਰੱਖਣਾ ਹੈ ਭਾਵ ਈਰਖਾ ਦਵੈਸ਼ ਤੋਂ ਬਚਾ ਕੇ ਰੱਖਣਾ ਹੈ ਗੁਰਮੁਖੋ ਉਹ ਡਾਕਟਰ ਕਾਹਦਾ ਜਿਹਦਾ ਪਰਹੇਜ਼ ਨਾ ਦੱਸੇ ਗੁਰਮੁਖੋ ਜਿੱਡੀ ਮਰਜ਼ੀ ਵਧੀਆ ਦਵਾਈ ਤੁਸੀਂ ਖਾ ਲਓ ਜੇ ਪਰਹੇਜ਼ ਨਹੀਂ ਰੱਖੋਗੇ ਤਾਂ ਆਰਾਮ ਨਹੀਂ ਆਏਗਾ ਕਦੇ ਤੰਦਰੁਸਤ ਨਹੀਂ ਹੋਵੋਗੇ ਕਈ ਵਾਰ ਡਾਕਟਰ ਕਹਿੰਦਾ ਬੜੀ ਵਧੀਆ ਦਵਾਈ ਦਿੱਤੀ ਮੈਂ ਤੈਨੂੰ ਹੁਣ ਠੀਕ ਹੋ ਜਾਏਗਾ ਅਸੀਂ ਦੋਵਾਂ ਦਿਨਾਂ ਬਾਅਦ ਫਿਰ ਚਲੇ ਜਾਂਦੇ ਡਾਕਟਰ ਸਾਹਿਬ ਦਵਾਈ ਤਾਂ ਖਾਧੀ ਪਰ ਮੈਂ ਆਰਾਮ ਨਹੀਂ ਮੈਨੂੰ ਆਇਆ ਉਹ ਡਾਕਟਰ ਫਿਰ ਸੋਚੀ ਪੈਂਦਾ ਪੁੱਛਦਾ ਫਿਰ ਕੀ ਖਾਧਾ ਜੀ ਜੀ ਮੈਂ ਇਹ ਖਾਧਾ ਉਹ ਕਹਿੰਦਾ ਭੋਲਿਆ ਭੋਲਿਆ ਜਿੱਥੇ ਦਵਾਈ ਖਾਣੀ ਉੱਥੇ ਪਰਹੇਜ਼ ਵੀ ਰੱਖਣਾ ਸੀ ਅੱਜ ਸਤਿਗੁਰੂ ਆਖਣ ਲੱਗੇ ਭਾਈ ਤਾਰੂ ਜੀ ਜਿੱਥੇ ਸਵਾਸ ਸਵਾਸ ਨਾਮ ਜਪਣਾ ਹੈ ਨਾ ਉੱਥੇ ਮਨ ਨੂੰ ਰਾਗ ਦਵੈਕ ਤੋਂ ਬਚਾ ਕੇ ਵੀ ਰੱਖਣਾ ਹੈ ਮਨ ਨੂੰ ਸ਼ੁੱਧ ਰੱਖਣਾ ਸ਼ੁੱਧ ਅੱਛਾ ਸਤਿਗੁਰੂ ਜੀ ਮਨ ਨੂੰ ਸ਼ੁੱਧ ਰੱਖਣਾ ਹੈ ਜੇ ਮਨ ਨੂੰ ਸ਼ੁੱਧ ਰੱਖੀਏ ਫਿਰ ਕੀ ਹੁੰਦਾ ਹੈ ਵੇਖੋ ਫਿਰ ਭਾਈ ਤਾਰੂ ਨੇ ਫਿਰ ਅੱਗੇ ਬੇਨਤੀ ਕਰ ਦਿੱਤੀ ਜੀ ਉਹਨਾਂ ਬੱਚਾ ਸੀ ਨਾ 10 ਸਾਲ ਦੀ ਉਮਰ ਸੀ ਸਤਿਗੁਰੂ ਮੈਂ ਧਰਮ ਦੀ ਕਿਰਤ ਵੀ ਤੁਹਾਡੀ ਕਿਰਪਾ ਨਾਲ ਕਰ ਲਵਾਂ ਵੰਡ ਕੇ ਵੀ ਛਕ ਲਵਾਂ ਸਵਾਸ ਸਵਾਸ ਜਪ ਵੀ ਲਵਾਂ ਮਹਾਰਾਜ ਜੀ ਰਾਗ ਦਵੈਕ ਤੋਂ ਬਚ ਵੀ ਜਾਵਾਂ ਸਤਿਗੁਰੂ ਫਿਰ ਕੀ ਹੋਏਗਾ ਸਤਿਗੁਰੂ ਜੀ ਆਖਣ ਲੱਗੇ ਜਿਵੇਂ ਇੱਕ ਰਾਜਾ ਬੜਾ ਸੁੰਦਰ ਮਹਿਲ ਬਣਾਉਂਦਾ ਹੈ ਉਹ ਮਹਿਲ ਦੀ ਇੱਕ ਦੀਵਾਰ ਦੇ ਉੱਪਰ ਨਾ ਬੜੀਆਂ ਸੋਹਣੀਆਂ ਬੂਟੀਆਂ ਪਾਉਂਦਾ ਹੈ ਵਿੱਚ ਨਗ ਜੜਦਾ ਹੈ ਉਹਦੇ ਮੀਨਾਕਾਰੀ ਕਰਦਾ ਹੈ ਤੇ ਉਹਦੇ ਅਹਿਲਕਾਰ ਪੁੱਛਦੇ ਨੇ ਰਾਜਨ ਇਹ ਦੀਵਾਰ ਬੜੀ ਸੋਹਣੀ ਬਣ ਗਈ ਹੈ ਤੇ ਇਹਦੇ ਸਾਹਮਣੇ ਵਾਲੀ ਦੀਵਾਰ ਨੂੰ ਵੀ ਏਦਾਂ ਮੀਨਾਕਾਰੀ ਕਰਦੀ ਹੈ ਏਦਾਂ ਨਗ ਜੜਦੀ ਹੈ ਵਿੱਚ ਏਦਾਂ ਦੀ ਬੂਟੀਆਂ ਵਿੱਚ ਕਰਦੀ ਹੈ ਕਢਾਈ ਕਰਦੀ ਹੈ ਏਦਾਂ ਦੀ ਉਹ ਕਹਿੰਦਾ ਨਹੀਂ ਇਹਦੇ 'ਚ ਪਰਦਾ ਕਰ ਦਿਓ ਇਹ ਦੀਵਾਰ ਨੂੰ ਸਾਫ਼ ਕਰੋ ਤੁਸੀਂ ਦੀਵਾਰ ਨੂੰ ਨਿਸ਼ਕਾਓ ਤੁਸੀਂ ਦੀਵਾਰ ਇੱਕੋ ਦੀਵਾਰ 'ਤੇ ਮੀਨਾਕਾਰੀ ਕੀਤੀ ਕਢਾਈ ਕੀਤੀ ਨਗ ਜੜੇ ਉਹਦੇ 'ਚ ਹੁਣ ਸਾਹਮਣੀ ਦੀਵਾਰ ਨੂੰ ਕਾਰੀਗਰ ਲਾ ਕੇ ਉਹਨੂੰ ਸਾਫ਼ ਕੀਤਾ ਜਦੋਂ ਉਹ ਦੀਵਾਰ ਸਾਫ਼ ਹੋ ਗਈ ਲਿਸ਼ਕ ਗਈ ਹੁਣ ਰਾਜਾ ਕਹਿੰਦਾ ਇਹ ਪਰਦਾ ਪਿੱਛੇ ਕਰ ਦਿਓ ਜਦੋਂ ਉਹ ਪਰਦਾ ਪਿੱਛੇ ਕੀਤਾ ਉਹ ਸਾਰੀ ਮੀਨਾਕਾਰੀ ਡਿਜ਼ਾਈਨ ਉਹ ਕੰਧ ਦੇ ਗੁਰਮੁਖ ਸਾਹਮਣੇ ਵੀ ਨਜ਼ਰ ਆਉਣਾ ਸ਼ੁਰੂ ਹੋ ਗਿਆ ਦੀਵਾਰ ਲਿਸ਼ਕ ਗਈ ਨਾ ਦੀਵਾਰ ਸਾਫ਼ ਹੋ ਗਈ ਉਹ ਦੀਵਾਰ ਦੇ ਉੱਪਰ ਉਹੀ ਮੀਨਾਕਾਰੀ ਉਹ ਡਿਜ਼ਾਈਨ ਨਜ਼ਰ ਆ ਰਿਹਾ ਹੈ ਸੇਮ ਦੀਵਾਰਾਂ ਦੋਵੇਂ ਇੱਕੋ ਜਿੱਕੀਆਂ ਬਣ ਗਈਆਂ ਜਿਵੇਂ ਸ਼ੀਸ਼ੇ 'ਚ ਆਪਣੀ ਤਸਵੀਰ ਅਸੀਂ ਦੇਖਦੇ ਹਾਂ ਨਾ ਆਪਣਾ ਚਿਹਰਾ ਨਜ਼ਰ ਆਉਂਦਾ ਹੈ ਇਸ ਤਰ੍ਹਾਂ ਇਹ ਦੀਵਾਰ ਉਹ ਦੀਵਾਰ ਦੇ ਵਿੱਚੋਂ ਨਜ਼ਰ ਆ ਰਹੀ ਹੈ ਸਤਿਗੁਰੂ ਕਹਿੰਦੇ ਇਸੇ ਤਰ੍ਹਾਂ ਜੇ ਰਾਗ ਦਵੈਕ ਤੋਂ ਬਚ ਕੇ ਰਵਾਂਗੇ ਤੇ ਉਹ ਭਾਈ ਤਾਰੂ ਤੇਰੇ ਵਿੱਚ ਫਿਰ ਰੱਬ ਵਾਲੇ ਗੁਣ ਆ ਜਾਣਗੇ ਉਹ ਭਾਈ ਤਾਰੂ ਜੇ ਰਾਗ ਦਵੈਕ ਤੋਂ ਬਚ ਕੇ ਰਹੇਗਾ ਫਿਰ ਤੇਰੇ ਵਿੱਚ ਰੱਬ ਵਾਲੇ ਗੁਣ ਆ ਜਾਣਗੇ ਫਿਰ ਮਹਾਂਪੁਰਖਾਂ ਵਾਲੇ ਗੁਣ ਆ ਜਾਣਗੇ ਤੇਰੇ ਵਿੱਚ ਭਾਗਾਂ ਵਾਲਿਓ ਇਹ ਤਿੰਨ ਉਪਦੇਸ਼ ਸਤਿਗੁਰ ਨੇ ਭਾਈ ਤਾਰੂ ਦੀ ਝੋਲੀ 'ਚ ਪਾਏ ਪਹਿਲਾ ਭੁੱਲਿਓ ਨਾ ਧਰਮ ਦੀ ਕਿਰਤ ਕਰਨੀ ਹੈ ਤੇ ਵੰਡ ਕੇ ਛਕਣਾ ਹੈ ਦੂਜਾ ਜੀ ਬੋਲੋ ਸਵਾਸ ਸਵਾਸ
जपना है, स्वास स्वास जपना है। तीसरा गुरमुख मन राग दवैग तो बचा के रखना है, पाप ईर्खा दवैग तो बच के रहना है, मोह तो बच के रहना है। ਪਾਗਾਂ ਵਾਲੇ ਉਹ ਸਤਿਗੁਰੂ ਕੋਲ ਉਪਦੇਸ਼ ਲੈ ਕੇ ਫਿਰ ਇਹ ਆਪਣੇ ਨਗਰ ਗਿਆ ਜੀ। ਉੱਥੇ ਲੋੜਵੰਦਾਂ ਦੀ ਸਹਾਇਤਾ ਵੀ ਕਰਦਾ ਹੈ। ਜੇ ਕੋਈ ਰਾਹੀ ਆਉਂਦਾ ਹੈ ਵੀ ਫਲਾਣੇ ਦੇ ਪਿੰਡ ਮੈਂ ਜਾਣਾ ਹੈ, ਉਹਨੂੰ ਉੱਥੇ ਘਰ ਵੀ ਛੱਡ ਕੇ ਆਉਂਦਾ ਹੈ, ਨਾਮ ਵੀ ਜਪਦਾ ਹੈ, ਬੰਦਗੀ ਵੀ ਕਰਦਾ ਹੈ। ਬੜਾ ਸੋਹਣਾ ਇਹਦਾ ਜੀਵਨ ਬਣਨਾ ਸ਼ੁਰੂ ਹੋ ਗਿਆ, ਬੜਾ ਪਿਆਰਾ ਜੀਵਨ ਬਣਨਾ ਸ਼ੁਰੂ ਹੋ ਗਿਆ। ਹਰ ਵੇਲੇ ਸਵਾਸ ਸਵਾਸ ਜਪਦਾ ਹੈ। ਜਿਸ ਵੇਲੇ ਬਾਬਰ ਨੇ ਹਮਲਾ ਕੀਤਾ ਨਾ ਲਾਹੌਰ ਤੇ, ਤੇ ਕਈ ਜਗ੍ਹਾ ਅੱਗ ਲਾਤੀ ਲੱਗ ਗਈ ਗੁਰਮੁਖੋ। ਇਹ ਭਾਈ ਤਾਰੂ ਕੀ ਕਰਦਾ ਹੈ, ਬਾਲਟੀ ਫੜਦਾ ਹੈ, ਪਾਣੀ ਲੈ ਕੇ ਆਉਂਦਾ, ਅੱਗ ਤੇ ਪਾਉਂਦਾ ਹੈ, ਫਿਰ ਭੱਜਾ ਭੱਜਾ ਜਾਂਦਾ ਹੈ। ਵੇਖੋ ਗੁਰੂ ਦਾ ਸਿੱਖ ਕੀ ਹੁੰਦਾ, ਗੁਰਮੁਖੋ ਸਿੱਖੀ ਕੀ ਹੁੰਦੀ ਜੇ, ਫਿਰ ਭੱਜਾ ਭੱਜਾ ਜਾਂਦਾ ਹੈ, ਪਾਣੀ ਦੀ ਬਾਲਟੀ ਭਰਦਾ ਹੈ, ਅੱਗ ਤੇ ਪਾਉਂਦਾ ਹੈ। ਵੇਖਣ ਵਾਲੇ ਆਖਣ ਲੱਗੇ ਉਹ ਭਾਈ ਤਾਰੂ ਤੂੰ ਜਾ ਕੇ ਭੱਜ ਕੇ ਪਾਣੀ ਲੈ ਕੇ ਆਉਣਾ ਤੇ ਇੱਕ ਬਾਲਟੀ ਦਾ ਕੀ ਬਣੇਗਾ, ਅੱਗ ਥੋੜਾ ਬੁੱਝ ਜਾਣੀ ਹੈ। ਅੱਗੋ ਭਾਈ ਤਾਰੂ ਜੀ ਪਤਾ ਕੀ ਕਹਿੰਦੇ, ਕਹਿੰਦੇ ਮੈਨੂੰ ਇਸ ਗੱਲ ਦਾ ਮਤਲਬ ਨਹੀਂ, ਮੇਰੇ ਪਾਣੀ ਪਾਉਣ ਨਾਲ ਅੱਗ ਬੁੱਝਦੀ ਹੈ ਜਾਂ ਨਹੀਂ ਬੁੱਝਦੀ, ਫਿਰ ਪਾਣੀ ਕਿਉਂ ਪਾਉਣਾ। ਕਹਿੰਦਾ ਮੇਰੇ ਬਾਬੇ ਨੇ ਮੈਨੂੰ ਹੁਕਮ ਕੀਤਾ ਸੀ, ਮੇਰੇ ਬਾਬੇ ਦਾ ਹੁਕਮ ਸੀ, ਮੇਰੇ ਸਤਿਗੁਰ ਦਾ ਹੁਕਮ ਸੀ। ਜਦੋਂ ਸਤਿਗੁਰ ਨੇ ਮੈਨੂੰ ਤੋੜਿਆ ਨਾ ਇੱਧਰ ਇਹਦੇ ਇਲਾਕੇ ਵੱਲ, ਨਾਲੇ ਹੁਕਮ ਕੀਤਾ ਸੀ ਉਹ ਤਾਰੂ ਜ਼ਿੰਦਗੀ ਦੇ ਵਿੱਚ ਅੱਗ ਲਗਾਉਣੀ ਨਹੀਂ ਆ, ਅੱਗ ਬੁਝਾਉਣੀ ਹੈ। ਇਹ ਨਾ ਸਮਝੋ ਤਿੱਲੀ ਕੱਲੀ ਅੱਗ ਲਾਉਂਦੀ ਹੈ, ਕਈਆਂ ਦੀ ਜ਼ਬਾਨਾਂ ਵੀ ਅੱਗ ਲਾ ਦਿੰਦੀਆਂ ਜੀ, ਜ਼ਬਾਨਾਂ ਵੀ। ਮੈਂ ਇੱਧਰ ਨੇ ਗੁਰਮੁਖ ਜਾਣਾ ਸਮਾਂ ਤਕਰੀਬਨ ਹੋ ਗਿਆ ਮੇਰਾ। ਬਸ ਸਿੱਖੀ ਕੀ ਹੁੰਦੀ ਹੈ ਸਮਝਿਓ। ਭਾਈ ਤਾਰੂ ਵੀ ਆਖਣ ਲੱਗੇ ਬਾਬੇ ਆਖਿਆ ਸੀ ਉਹ ਤਾਰੂ ਤੂੰ ਆਪਣੇ ਇਲਾਕੇ ਚੱਲਿਆ ਹੁਣ, ਲੋੜਵੰਦਾਂ ਦੀ ਸਹਾਇਤਾ ਵੀ ਕਰਨੀ ਹੈ, ਸਵਾਸ ਸਵਾਸ ਜਪਣਾ ਹੈ, ਧਰਮ ਦੀ ਕਿਰਤ ਕਰਨੀ ਹੈ, ਵੰਡ ਕੇ ਛਕਣਾ ਹੈ, ਕਦੀ ਜ਼ਿੰਦਗੀ 'ਚ ਅੱਗ ਲਗਾਉਣੀ ਨਹੀਂ, ਅੱਗ ਬੁਝਾਉਣੀ ਹੈ। ਇਹੋ ਜਿਹੀ ਅਵਸਥਾ ਰੱਖਣੀ ਹੈ ਕਿ ਲੱਗੀ ਅੱਗ ਤੇ ਪਾਣੀ ਪਾ ਕੇ ਅੱਗ ਨੂੰ ਬੁਝਾਉਣਾ ਹੈ। ਮੈਂ ਤਾਂ ਬਾਬੇ ਦਾ ਹੁਕਮ ਬੁਝਾ ਰਿਹਾ, ਮੈਂ ਤਾਂ ਆਪਣੇ ਬਾਬੇ ਦਾ ਹੁਕਮ ਕਮਾ ਰਿਹਾ ਵਾ। ਗੁਰਮੁਖੋ ਉਹ ਲਾਹੌਰ ਵਾਲੇ ਵੀ ਬਾਲਟੀਆਂ ਫੜ ਕੇ ਅੱਗ ਤੇ ਪਾਣੀ ਪਾਉਣਾ ਸ਼ੁਰੂ ਕਰ ਦਿੱਤਾ। ਇਹ ਬੜਾ ਪਿਆਰਾ ਜੀਵਨ ਭਾਈ ਤਾਰੂ ਜੀ ਦਾ, ਗੁਰਮੁਖੋ ਬਹੁਤ ਪਿਆਰਾ ਜੀਵਨ। ਇਹ ਪਿਆਰੇ ਜੀਵਨ ਵੱਲ ਵੇਖ ਕੇ ਫਿਰ ਭਾਈ ਗੁਰਦਾਸ ਜੀ ਗੁਰਮੁਖ ਆਪਣੀ ਇਬਾਰਤ ਵਿੱਚ ਜ਼ਿਕਰ ਕਰਦੇ ਨੇ, ਇਹਨਾਂ ਆਖਿਓ ਭਾਈ ਗੁਰਚਰਨ ਸਿੰਘ ਜੀ ਆਏ, ਇਹ ਕਥਾ ਸੁਣਾਈ ਕਿੱਥੇ ਲਿਖੀ ਹੈ ਜੀ। ਫਿਰ ਭਾਈ ਤਾਰੂ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਵੀ ਕੀਤਾ ਜੀ। ਕੀ ਕਹਿੰਦੇ ਭਾਈ ਗੁਰਦਾਸ ਜੀ, ਕਹਿੰਦੇ ਤਾਰੂ ਪੋਪਟ ਤਾਰਿਆ। ਪੋਪਟ ਗੁਰੂ ਜਾਤੀ ਦਾ ਸੀ, ਤਾਰੂ ਇਹਦਾ ਨਾਂ ਸੀ। ਤਾਰੂ ਪੋਪਟ ਤਾਰਿਆ ਗੁਰਮੁਖ ਬਾਲ ਸੁਭਾਏ ਉਦਾਸੀ। ਗੁਰਮੁਖ ਵਾਲੀ ਅਵਸਥਾ ਦਾ ਮਾਲਕ ਬਣ ਗਿਆ, ਬਾਲ ਸੀ ਬੱਚਾ ਸੀ ਗੁਰਮੁਖ, ਜਦੋਂ ਸਤਿਗੁਰੂ ਨੇ ਸਿੱਖੀ ਬਖਸ਼ੀ ਸੁਭਾਅ ਬਣ ਗਿਆ, ਉਦਾਸੀ ਨਿਰਲੇਪ ਹੋ ਗਿਆ। ਤਾਰੂ ਪੋਪਟ ਤਾਰਿਆ ਗੁਰਮੁਖ ਬਾਲ ਸੁਭਾਏ ਉਦਾਸੀ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਕੇਵਲ ਤੇ ਕੇਵਲ ਗੁਰੂ ਨਾਨਕ ਪਾਤਸ਼ਾਹ ਦੇ ਇਹ ਉਪਦੇਸ਼ ਭਾਈ ਤਾਰੂ ਜੀ ਨੂੰ ਦਿੱਤੇ, ਗੁਰਮੁਖੋ ਸਮੁੱਚੇ ਸੰਸਾਰ ਨੂੰ ਇਹ ਉਪਦੇਸ਼ ਦਿੱਤੇ। ਜਿਹੜਾ ਵੀ ਇਹ ਉਪਦੇਸ਼ ਕਮਾਉਂਦਾ ਹੈ ਉਹ ਫਿਰ ਗੁਰਮੁਖੋ ਪਰਮਾਰਥ ਦਾ ਪੰਧੀ ਬਣ ਜਾਂਦਾ ਹੈ। ਜੇ ਚਾਹੁੰਦੇ ਅਸੀਂ ਪਰਮਾਰਥ ਦੇ ਪੰਧੀ ਬਣ ਜਾਈਏ, ਅਸੀਂ ਵੀ ਇਹ ਉਪਦੇਸ਼ਾਂ ਨੂੰ ਆਪਣੇ ਹਿਰਦੇ 'ਚ ਵਸਾਈਏ। ਜਿਉਂ ਜਿਉਂ ਹਿਰਦਾ ਸ਼ੁੱਧ ਹੋ ਜਾਏਗਾ, ਮਨ ਸ਼ੁੱਧ ਹੋ ਜਾਵੇਗਾ, ਫਿਰ ਰੱਬ ਵਾਲੇ ਗੁਣ ਆਉਣੇ ਸ਼ੁਰੂ ਹੋ ਜਾਂਦੇ ਨੇ, ਜੋ ਸਤਿਗੁਰ ਨੇ ਭਾਈ ਤਾਰੂ ਜੀ ਨੂੰ ਆਖਿਆ ਸੀ। ਆਓ ਜੀ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਥ।